कागज पत्र चाहिए सारा कुछ दसांगे वीडियो दे विच। चलो गल करिए मौसम दी। मौसम आ गया भाई हुण पूरा गर्मियां वाला, धुप निकलती पई हुण रोज इत्थे, इस करके हुण आपां कपड़े पुण भी चेंज करते आपां हुण स्वैटर सूटर जैकटां जुकटां सारियां अंदर रखतियां। ते इत्थे भाई चल रही है कंस्ट्रक्शन, ये पिछले 4 साल तो इदे चल रही है ते अगले 4 सालां तक भी इदे चलदी रहणी है। अरे बस कर भाई। ते भाई गूगल मैप दे हिसाब नाल तां आही वाली बिल्डिंग दिखा रहा है, इहदे अगो पासो जाके जाणा आपां, बाकी देखदे अगे जाके हैगा कि नहीं। चलो तुरी जाने भाई, इतने और क्या भाई, देख क्या लिखा होगा। चलो चलते हैं इनकम टैक्स, लेट्स गो। इतने सारा काम ही अपॉइंटमेंट के सिर पर होंगे, पहला तुम अपॉइंटमेंट लेनी पैंती है। तो कुछ साहब ने अपॉइंटमेंट ली सी, मैं तो नहीं ली, मैं तो उस दिन आ गया। जो मेरा भरूगे तो भाई आप भी फिल करा लेना, थोड़े बहुत पैसे ज़्यादा दे देंगे। आ रहा भाई आप अंदर जाना है, टैक्स फिल करो, कूट साहब अपने मूहरे आ। चलो भाई की हो गया, इंपोर्टेंट डॉक्यूमेंट्स लभदे हुए। चलो चलिए भाई अंदर, मिलते थानू सीधा अंदर जी। भाई कर रहे हो अपनी अपॉइंटमेंट चेक, तो भाई अपना भी बिचे सूत लग गया, कहते कोई चक्कर नहीं, कोई एक्स्ट्रा पैसे नहीं, ता भी बिचे फाइल कर देंगे। इस करके बहुत वधिया भाई, जे तुसी बिल करवाना मैं लिंक पा दूंगा, करा सकते हो। तो हाँ जी मित्र, प्रोसैस चल रहा है टैक्स वाला, तो थोड़ा जि टाइम हाले होर लगना है क्योंकि इन्ना काम हाले हो रहा टैक्स वाला। तो इस तो बाद मेरी बारी है टैक्स फिल करवाउण दी, तुहानू अपडेट देंदे रहांगे डॉक्यूमेंट सारा कुछ। ओके 5 मिनट्स लेटर। तो हाँ जी मित्रों, फाइनली आप हो गए वेले, ऑलमोस्ट 2 घंटे लग गए भाई सानू टैक्स फाइल करवाउण। कोच साहब ने थोड़ा ज़्यादा टाइम लगा, इन्हू लगा भाई ऑलमोस्ट 1 घंटा, तो मेरे वाले ज़्यादा टाइम नहीं लगा, सिर्फ अद्धा घंटा लग गया क्योंकि मेरा प्रोसैस इटा नहीं। तो भाई हूँ मेरी हैगी है क्लास 5 बजे, पर मैं पता है मैं लेट हो जाना है इतों जाने, घर जाने लगना पहला अद्धा घंटा, उतों फिर कॉलेज जाने लगना भाई ऑलमोस्ट मैं 1 घंटा, इस करके अद्धी क्लास तो उदो लंघ जानी है। टीचर ने फिर मुड़ के मैं अंदर वाड़ना नहीं, इस करके मैं सोच रहा क्लास में आप नहीं जाना, क्योंकि उदा भी हम फाइनल पेपर आ चुके भाई, असाइनमेंटा तो सारिया कंप्लीट हो चुकी हैं, जाने का कोई फायदा है नहीं। तो भरा के पहले ही 90-90% नंबर चल रहे हैं, 5-5% के नंबर से कोई फर्क नहीं पैंता आपां, एक बीबी गड्डी लैके आ रही है, माड़ा जिहा मैं सैड हो जाता। तो भाई किहड़े किहड़े डॉक्यूमेंट्स चाहिए आ फाइल करन वास्ते, तो किन्ने पैसे लगे, ये तुहानूं मैं सारा कुछ दसदा भाई, घरे जाके पूरा डिटेल में दसदा आ। तो तुहानूं मैं लोकेशन जरूर पा दूंगा, क्योंकि बंदा काफ़ी वधिया सीगा जिन्हें सारा प्रोसैस किया। तो भाई कोच साहब पिछले अद्धे घंटे के फोन तो लगे आ, ना उधरों कोई बोलन दिया तो ना ही यही कुछ बोलन दिया, पता नहीं क्या ही हो रहा है, क्या चल गया रहा है ये। तो भाई आप इतने एक नवा दोस्त बना लिया, कबूतर उन्होंने मेरी दोस्ती पसंद नहीं है। इतने करीब मत आओ, मैं तुम्हें बर्बाद कर दूंगी। तो लो मित्रों, आप पहुँच गए हूँ वापस अपने घर में, घर वाले रोड पर पहुँच गए आप। वैसे तो भाई आप उतो बस फड़ के भी आ सकते थे, पर आप आए भाई सब्बे दे विच, क्यों आए हैं, क्योंकि भाई मेरी मर्जी जी, मेरी मर्जी अनवर भाई, ये जब आपको अर्जी ही नहीं आती। तो भाई हूँ लग गया चैलेंज, चैलेंज इन्हें मैंने किया कि इतों चढ़ाई जी है काफ़ी उच्ची है, तुहानू कैमरे च नहीं लगती होनी, इतों कहिंदा सीधा उपर जाके दिखा, तो मैं चैलेंज एक्सैप्ट कर लिया। जे मैं उपर चढ़ गया भाई ये मैनू दूगा $50, वो भी कैश, एक पैसा देगा, एक पैसा, पर आप इतों लवेंगे भाई $100 लवेंगे आप इतों। मित्र प्यारा चला आया,
ਚੜ ਜਾ ਚੜ ਜਾੜਾ ਚੜ ਕੇ ਦਿਖਾ ਇਹ ਮੈਨੂੰ ਦੂਗਾ $100 ਤੇ ਬੈਗ ਦਾ ਭਾਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਾਈ 5-6 ਕਿਲੋ ਤਾਂ ਹੈਗਾ ਹੀ ਆ ਚਲੋ ਚੱਲਦੇ ਦਿਖਾਨੇ ਬਾਈ ਜੋ ਲੈਟਸ ਗੋ ਲੈ ਬਈ ਮੁੰਡੇ ਨੇ ਚੈਲੰਜ ਕਰ ਲਿਆ ਕੰਪਲੀਟ ਉਹ ਆਂਦਾ ਹੁਣ ਥੱਕ ਗਿਆ ਮੁੰਡਾ ਤੇ ਬਈ ਚੈਲੰਜ ਕਰਤਾ ਆਪਾਂ ਕੰਪਲੀਟ ਐਸ ਜਿੱਦਾਂ ਆਪਾਂ ਡਿਸਾਈਡ ਕੀਤਾ ਸੀਗਾ ਇਹ ਮੈਨੂੰ ਦੋਗਾ $100 ਦੋ ਬਈ ਕੋਚ ਸਾਹਿਬ ਲਿਆਓ $100 ਬਈ ਅੱਜ ਦਾ ਚੈਲੰਜ ਆਪਾਂ ਜਿੱਤ ਗਏ ਆ ਤੇ ਮਿਲ ਗਏ $100 ਦਿਨ ਖਰਾਬ ਹੋਇਆ ਤਾਂ $100 ਜਾਂਦਾ ਲੱਗਾ ਤੇ ਆਪਾਂ ਨੂੰ ਮਿਲ ਗਏ $100 ਇੱਦਾਂ ਹੀ ਬਈ ਨਵੇਂ ਨਵੇਂ ਚੈਲੰਜ ਲੈ ਕੇ ਆਵਾਂਗੇ ਤੇ ਪੈਸੇ ਬਣਾਵਾਂਗੇ ਆਪ ਤਾਂ ਇੱਕਦਮ ਰਾਈਮਿੰਗ ਬੋਲ ਗਏ ਭਈਆ ਜੀ ਤੇ ਬਾਈ ਅਸੀਂ ਸੋਚਿਆ ਹੀ ਘਰੇ ਜਾ ਕੇ ਚਾਹ ਪੀਵਾਂਗੇ ਸਾਨੂੰ ਜਿਹੜਾ ਘਰੇ ਭਾਈ ਰਹਿੰਦਾ ਚਾਹ ਬਣਾਉਂਗਾ ਪਰ ਇਹ ਪਤਾ ਨਹੀਂ ਕਿੱਧਰ ਅਫਸੋਸ ਆਇਆ ਤੁਰਿਆ ਆਇਆ ਨਾ ਦੇਖੋ ਤੁਰਦਾ ਦੇਖੋ ਓਏ ਹੋਏ ਓਏ ਹੋਏ ਓਏ ਹੋਏ ਤੋਰ ਚੈੱਕ ਕਰੋ ਬਾਈ ਮੁੰਡੇ ਦੀ ਤੋਰ ਤੇਰੀ ਮੋਰ ਆ ਰਗੀ ਤੋਰ ਮੋਰ ਨਹੀਂ ਆ ਰਗੀ ਤੋਰ ਹਾਂਜੀ ਬਈ ਗੱਲ ਕਰਦੇ ਹੁਣ ਸਾਰੇ ਡਾਕੂਮੈਂਟਸ ਦੇ ਬਾਰੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ ਅਤੇ ਕਿੰਨੇ ਸਾਡੇ ਪੈਸੇ ਲੱਗੇ ਪਹਿਲਾ ਡਾਕੂਮੈਂਟ ਹੈਗਾ ਜੀ ਸਿਨ ਨੰਬਰ ਤੁਹਾਨੂੰ ਚਾਹੀਦਾ ਇੱਕ ਸਿਨ ਨੰਬਰ ਦਾ ਕਾਗਜ਼ ਜਿਹੜਾ ਤੁਹਾਨੂੰ ਪਹਿਲਾਂ ਮਿਲਿਆ ਹੋਣਾ ਜਦੋਂ ਤੁਸੀਂ ਕੈਨੇਡਾ ਵਿੱਚ ਐਂਟਰੀ ਕੀਤੀ ਹੋਣੀ ਆ ਅਤੇ ਉਸ ਤੋਂ ਬਾਅਦ ਚਾਹੀਦਾ ਬਈ ਤੁਹਾਨੂੰ ਬੈਂਕ ਦੀ ਡਿਟੇਲਸ ਆਪਾਂ ਉਹਨੂੰ ਡਾਇਰੈਕਟ ਡਿਪੋਜ਼ਿਟ ਵੀ ਕਹਿ ਦਿੰਦੇ ਹਾਂ ਅਤੇ ਅਗਲਾ ਡਾਕੂਮੈਂਟ ਹੈਗਾ ਜੀ ਤੁਹਾਡਾ ਸਟੱਡੀ ਪਰਮਿਟ ਬਿਲਕੁਲ ਤੁਹਾਨੂੰ ਸਟੱਡੀ ਪਰਮਿਟ ਵੀ ਚਾਹੀਦਾ ਆ ਟੈਕਸ ਫਿਲ ਕਰਨ ਵਾਸਤੇ ਅਤੇ ਉਸ ਤੋਂ ਬਾਈ ਅਤੇ ਹਾਂਜੀ ਬਾਈ ਜਿਹੜਾ ਆਖਰੀ ਡਾਕੂਮੈਂਟ ਹੈਗਾ ਉਹ ਤੁਹਾਡਾ ਹੈਗਾ ਆਈਡੀ ਪਰੂਫ ਜੇ ਤਾਂ ਤੁਹਾਡੇ ਕੋਲ ਇੱਥੇ ਦਾ ਲਾਇਸੈਂਸ ਹੈਗਾ ਤੁਸੀਂ ਉਹ ਸ਼ੋਅ ਕਰ ਸਕਦੇ ਹੋ ਜੇ ਨਹੀਂ ਹੈਗਾ ਮੇਰੇ ਵਾਂਗੂ ਤਾਂ ਫਿਰ ਬਾਈ ਤੁਸੀਂ ਆਪਣਾ ਪਾਸਪੋਰਟ ਦਿਖਾ ਸਕਦੇ ਹੋ ਇਹ ਸਾਰੇ ਡਾਕੂਮੈਂਟਸ ਚਾਹੀਦੇ ਹੁੰਦੇ ਆ ਟੈਕਸ ਨੂੰ ਫਿਲ ਕਰਨ ਵਾਸਤੇ ਅਤੇ ਗੱਲ ਕਰਦੇ ਬਾਈ ਪੈਸਿਆਂ ਦੀ ਅਤੇ ਕੋਚ ਸਾਹਿਬ ਦੇ ਪੈਸੇ ਲੱਗੇ ਆਈ ਥਿੰਕ ਆਲਮੋਸਟ $150 ਅਤੇ ਮੇਰਾ ਥੋੜ੍ਹਾ ਘੱਟ ਲੱਗਿਆ ਆ ਅਤੇ ਬਾਈ ਮੈਂ ਹੁਣ ਗੱਲ ਕਰਦੇ ਮੇਨ ਕਾਗਜ਼ ਕਿਹੜੇ ਕਿਹੜੇ ਤੁਹਾਨੂੰ ਕਾਗਜ਼ ਚਾਹੀਦੇ ਆ ਜੇ ਤਾਂ ਬਾਈ ਤੁਸੀਂ ਕੰਮ ਕਰਦੇ ਹੋ ਕਿਤੇ ਫਿਰ ਤਾਂ ਤੁਹਾਨੂੰ ਚਾਹੀਦਾ ਹੈ T4 ਕਾਗਜ਼ ਉਹ ਇੰਪੋਰਟੈਂਟ ਆ ਤਾਂ ਹੀ ਤੁਹਾਨੂੰ ਰਿਫੰਡ ਆਊਗਾ ਅਤੇ ਦੂਸਰਾ ਕਾਗਜ਼ ਜੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਆ ਫਿਰ ਤੁਹਾਨੂੰ ਕਾਲਜ ਵੱਲੋਂ ਇੱਕ ਫੋਰਮ ਮਿਲਦਾ T22 ਕਰਕੇ ਉਹ ਤੁਹਾਨੂੰ ਚਾਹੀਦਾ ਉਹ ਤੁਸੀਂ ਡਾਕੂਮੈਂਟ ਜਾ ਕੇ CA ਨੂੰ ਦਿਉਂਗੇ ਫਿਰ ਤੁਹਾਡਾ ਜਿਹੜਾ ਟੈਕਸ ਉਹ ਫਿਲ ਕਰ ਦੂਗਾ ਅਤੇ ਥੋੜ੍ਹੀ ਥੋੜ੍ਹੀ ਅਮਾਊਂਟ ਵਿੱਚ ਬਾਈ ਤੁਹਾਨੂੰ ਤੁਹਾਡਾ ਟੈਕਸ ਰਿਫੰਡ ਹੋ ਜੂਗਾ ਜ਼ਰੂਰ ਕਰਾਓ ਬਾਈ ਜੇ ਤੁਸੀਂ ਕੈਨੇਡਾ ਵਿੱਚ ਹੈਗੇ ਜੇ ਨਹੀਂ ਕਰਵਾਇਆ ਤੁਸੀਂ ਹਲੇ ਤੱਕ ਅਤੇ ਕਿਉਂਕਿ ਅਸੀਂ ਵੀ ਅੱਜ ਹੀ ਵਿਹਲੇ ਸੀਗੇ ਇਸ ਕਰਕੇ ਆਪਾਂ ਵੀ ਅੱਜ ਹੀ ਕਰਵਾ ਕੇ ਆਏ ਹਾਂ ਅਤੇ ਹੁਣ ਮੈਨੂੰ ਥੱਲੋਂ ਆਵਾਜ਼ ਪੈ ਗਈ ਆ ਕਿ ਚੌਲ ਖਾ ਲਾ ਚਲੋ ਚੱਲਦੇ ਥੱਲੇ 2000 ਈਅਰਸ ਲੇਟਰ ਹਾਂਜੀ ਮਿੱਤਰੋ ਖਾ ਪੀ ਲਿਆ ਹੁਣ ਆਪਾਂ ਤੇ ਟਾਈਮ ਆਪਣੇ ਤੋਂ ਕਾਫੀ ਸੀਗਾ ਅਤੇ ਇਸ ਕਰਕੇ ਸੋਚਿਆ ਸ਼ਾਮ ਦਾ ਟਾਈਮ ਆ ਅਤੇ ਚੱਲਦੇ ਬਾਈ ਆਪਾਂ ਬੀਚ ਵਾਲੀ ਸਾਈਡ 'ਤੇ ਕਿਉਂਕਿ ਮੁੜ ਕੇ ਬਾਈ ਫਿਰ ਟਾਈਮ ਨਹੀਂ ਲੱਗਦਾ ਘੁੰਮਣ ਫਿਰਨ ਨੂੰ ਅੱਜ ਕਾਲਜ ਤੋਂ ਵੀ ਆਪਾਂ ਛੁੱਟੀ ਕੀਤੀ ਆ ਅਤੇ ਕਿਉਂ ਨਾ ਵਧੀਆ ਘੁੰਮ ਫਿਰ ਕੇ ਆਈਏ ਇਸ ਕਰਕੇ ਆਪਾਂ ਜਾ ਰਹੇ ਹਾਂ ਬਾਈ ਬੀਚ ਵਾਲੀ ਸਾਈਡ 'ਤੇ ਕੋਚ ਸਾਹਿਬ ਤਾਂ ਪੂਰੀ ਟੌਰ ਕੱਢ ਕੇ ਆ ਗਏ ਆ ਅਤੇ ਬਾਕੀ ਇੱਕ ਹੋਰ ਮੁੰਡਾ ਪਿੱਛੇ ਆ ਰਿਹਾ ਚਲੋ ਚੱਲਦੇ ਬਾਈ ਬੀਚ ਵਾਲੀ ਸਾਈਡ 'ਤੇ ਲੈਟਸ ਗੋ ਅਤੇ ਹਾਂਜੀ ਬਾਈ ਆਪਾਂ ਵਾਪਸ ਇੱਕ ਵਾਰੀ ਫਿਰ ਜਾ ਰਹੇ ਸੱਬੇ ਸਟੇਸ਼ਨ ਉੱਥੋਂ ਫੜਾਂਗੇ ਆਪਾਂ ਟ੍ਰੇਨ 'ਤੇ ਚੱਲਦੇ ਸਿੱਧਾ ਉੱਥੋਂ ਬੀਚ 'ਤੇ ਵੈਸੇ ਤਾਂ ਸ਼ਾਮ ਹੋ ਗਈ ਆ ਪਰ ਆਪਾਂ ਫਿਰ ਵੀ ਬੀਚ 'ਤੇ ਜਾਵਾਂਗੇ ਚਲੋ ਚੱਲਦੇ ਅੰਦਰ ਲੈਟਸ ਗੋ ਭਾਈ ਟਿਕਟ ਕਟਾ ਲਈ ਤੁਸੀਂ ਆਪਣੀ ਆਧਾਰ ਕਾਰਡ ਵਾਲਾ ਜਨਾਨੀ ਤੇ ਬਈ ਪਹੁੰਚ ਗਏ ਆਪਾਂ ਬੀਚ ਸਾਹਮਣੇ ਰਿਹਾ ਬੀਚ ਕੀ ਕਰੀਏ ਅਰੇ ਕਿਆ ਕਿਆ ਕਰੂੰ ਮੈਂ ਇਸਕਾ ਕਿਆ ਕਰੂੰ ਕਿਆ ਕਰੂੰ ਇਸਕਾ ਕਿਆ ਕਰੂੰ ਬਈ ਸ਼ਾਮ ਦਾ ਮਾਹੌਲ ਆ ਕਾਫੀ ਵਧੀਆ ਵਿਊ ਆ ਤੇ ਕਾਫੀ ਲੋਕੀ ਵੀ ਤੇ ਬਈ ਹੁਣ ਇੱਥੇ ਹੈਗੀ ਆ ਰੇਤਾ ਜੀ ਤੇ ਬੂਟ ਕਹਿੰਦੇ ਕੋਚ ਸਭ ਗੰਦੇ ਹੋਏ ਨੇ ਪਰ ਕੋਈ ਨਹੀਂ ਆਪਾਂ ਫੇਰ ਵੀ ਜਾਵਾਂਗੇ ਚਲੋ ਚੱਲਦੇ ਆ ਚੱਪਲਾਂ ਪਾ ਕੇ ਆਣੀ ਚਾਹੀਦੀਆਂ ਯਾਰ ਮੈਂ ਤਾਂ ਕਿਹਾ ਵੀ ਚੱਪਲ ਪਾ ਕੇ ਆਣੀ ਚਾਹੀਦੀ ਆ
ਬਈ ਕਾਫੀ ਵਧੀਆ ਮਾਹੌਲ ਆ ਮੈਂ ਸੋਚਦਾ ਬਈ ਹਰ ਸੰਡੇ ਇੱਥੇ ਆਇਆ ਕਰੀ ਇੱਕ ਵਾਲੀਬਾਲ ਲੈ ਲੈਨੇ ਆ ਉਹ ਖੇਡਿਆ ਕਰੀ ਆ ਕੇ ਤੁਹਾਡਾ ਕੀ ਵਿਚਾਰ ਆ ਬਾਈ ਅੱਛਾ ਉਹਨਾਂ ਨਾਲ ਖੇਡਣਾ ਇਹ ਇੱਛਾ ਜਤਾ ਰਿਹਾ ਬਈ ਗੋਰਿਆਂ ਨਾਲ ਖੇਡਣ ਲਈ ਤੇ ਬਾਈ ਇੱਥੇ ਲਿਖਿਆ ਆ ਨੋ ਡੋਗਸ ਅਲਾਊਡ ਪਰ ਆ ਤਾਂ ਫਿਰ ਵੀ ਆਏ ਹੋਏ ਆ लो भी मित्रों करो चेक व्यू ਨੂੰ ਵਧੀਆ ਬੀਚ ਹੈ ਦੁਪਹਿਰੇ ਆਉਣਾ ਚਾਹੀਦਾ ਪਰ ਹੁਣ ਤਾਂ ਹੋ ਚੁੱਕੀ ਹੈ ਸ਼ਾਮ ਅਸੀਂ ਤਾਂ ਬਸ ਉਹੀ ਗੇੜੀ ਮਾਰਨ ਆਏ ਸੀਗੇ ਤੇ ਬਾਈ ਕੋਚ ਸਾਹਿਬ ਹੁਣੇ ਆਪਣੀਆਂ ਇੱਥੇ ਚਪਲਾਂ ਭੁੱਲ ਗਏ ਆ ਕੋਚ ਸਾਹਿਬ ਤੁਸੀਂ ਆਪਣੀ ਚਪਲਾਂ ਭੁੱਲ ਗਏ ਤੇ ਬਾਈ ਜ਼ਿਆਦਾ ਜੇ ਕਿਸੇ ਦਾ ਪ੍ਰੈਸ਼ਰ ਬਣਿਆ ਹੋਵੇ ਤਾਂ ਇੱਥੇ ਕਰ ਵੀ ਸਕਦਾ ਕਿਉਂਕਿ ਨਾਲ ਹੀ ਪਾਣੀ ਆ ਫਿਰ ਉੱਥੋਂ ਧੋ ਵੀ ਸਕਦਾ ਹੈ ਤੇ ਬਾਈ ਹੁਣ ਹੈਗੇ ਸਾਹਮਣੇ ਉਹ ਉੱਥੇ ਪੱਥਰ ਜਿਹੇ ਹੈਗੇ ਆ ਆਪਾਂ ਚੱਲਦੇ ਹਾਂ ਬਾਈ ਉੱਥੇ ਹੁਣ ਤੁਰ ਕੇ ਹੋਰ ਤਾਂ ਕਿਆ ਹੀ ਕਰਨਾ ਬਾਈ ਸ਼ਾਮ ਨੂੰ ਬਸ ਇੱਧੇ ਇੱਧਰ ਉੱਧਰ ਗੇੜੇ ਮਾਰਦੇ ਹਾਂ ਕਰਦੇ ਹਾਂ ਇੰਜੋਏ ਲੈਟਸ ਗੋ ਤੇ ਚਲੋ ਬਾਈ ਚੱਲਦੇ ਹਾਂ ਪੱਥਰਾਂ 'ਤੇ ਚੜ੍ਹ ਕੇ ਜਾਂਦੇ ਹਾਂ ਥੋੜ੍ਹਾ ਜਿਹਾ ਡੇਂਜਰਸ ਆ ਕੰਮ ਆ ਪਰ ਕੋਈ ਨਹੀਂ ਆਪਾਂ ਫਿਰ ਵੀ ਰਿਸਕ ਲੈ ਰਹੇ ਹਾਂ ਇੱਥੇ ਜਾਣ ਦਾ ਹੁਣ ਰੱਖਦੇ ਬਾਈ ਇੱਧਰ ਫਿਰ ਥੋੜ੍ਹੇ ਜਿਹੇ ਪੱਥਰ ਟੇਢੇ ਮੇਢੇ ਲਾਏ ਕੋਈ ਚੱਕਰ ਨਹੀਂ ਲਓ ਬਾਈ ਮਿੱਤਰੋ ਪਹੁੰਚ ਗਏ ਬਾਈ ਆਪਾਂ ਇੱਧਰਲੇ ਸਾਈਡ 'ਤੇ ਆਪਾਂ ਤੁਰ ਕੇ ਆਏ ਬਾਈ ਉਹ ਵਾਲੇ ਪਾਸੇ ਤੇ ਬਾਈ ਪਿੱਛੇ ਵੀ ਰਸਤਾ ਹੈਗਾ ਅੱਗੇ ਤੱਕ ਘੁੰਮਣ ਫਿਰਨ ਨੂੰ ਪਰ ਹੁਣ ਟਾਈਮ ਕਾਫੀ ਹੋ ਗਿਆ ਇਸ ਕਰਕੇ ਆਪਾਂ ਜਾਣਾ ਨੀਗਾ ਫਿਰ ਕਿਸੇ ਦਿਨ ਆਵਾਂਗੇ ਫਿਰ ਤੁਹਾਨੂੰ ਪੂਰਾ ਏਰੀਆ ਘੁਮਾਵਾਂਗੇ ਠੀਕ ਹੈ ਬੀਚ ਪਰ ਜਿਹੜਾ ਤੁਹਾਨੂੰ ਮੈਂ ਪਹਿਲੇ ਵਾਲਾ ਦਿਖਾਇਆ ਸੀਗਾ ਇੱਕ ਸ਼ਾਇਦ ਤੁਹਾਨੂੰ ਯਾਦ ਹੋਵੇ ਤੁਸੀਂ ਵੀਡੀਓ ਵੇਖੀ ਹੋਵੇ ਉਹ ਥੋੜ੍ਹਾ ਜ਼ਿਆਦਾ ਵਧੀਆ ਸੀਗਾ ਪਰ ਉੱਥੇ ਇੱਦਾਂ ਖੇਡਣ ਖੁੱਡਣ ਨੂੰ ਹੈ ਨਹੀਂ ਸੀਗਾ ਪ੍ਰੋਗਰਾਮ ਇੱਥੇ ਹੈਗਾ ਕਾਫੀ ਵਧੀਆ ਅਤੇ ਨੈਕਸਟ ਟਾਈਮ ਆਵਾਂਗੇ ਬਾਈ ਵਾਲੀਬਾਲ ਲੈ ਕੇ ਆਵਾਂਗੇ ਉਹ ਵੀ ਆਪਾਂ ਖੇਡਾਂਗੇ ਤੇ ਬਾਈ ਹੁਣ ਲੱਗ ਗਈ ਆ ਰੇਸ ਦੇਖਦੇ ਕੌਣ ਜਿੱਤਦਾ ਉਹ ਧੂਆਂ ਸਟਾਰਟਿੰਗ ਲਾਈਨ ਲੈਟਸ ਗੋ ਬਾਈ ਚੀਟਿੰਗ ਹੋਈ ਆ ਇਹ ਇੱਕ ਕਹਿ ਕੇ ਦੌੜਿਆ ਆ ਤੇ ਬਾਈ ਹੁਣ ਚੱਲਦੇ ਆ ਵਾਪਸ ਘਰ ਕਾਫੀ ਟਾਈਮ ਹੋ ਗਿਆ ਹਨੇਰਾ ਹੋ ਗਿਆ ਹੁਣ ਮਾਹੌਲ ਜਿਹਾ ਠੰਡਾ ਹੋ ਗਿਆ ਇੱਥੇ ਬੀਚ 'ਤੇ ਤੇ ਫਿਰ ਕਿਸੇ ਦਿਨ ਆਵਾਂਗੇ ਬਾਈ ਦੁਪਹਿਰੇ ਤੇ ਬਾਈ ਹੁਣ ਆਪਾਂ ਆ ਗਏ ਫਾਈਨਲੀ ਘਰ ਵਲੌਗ ਵਧੀਆ ਲੱਗਾ ਹੋਇਆ ਤਾਂ ਬਾਈ ਲਾਈਕ ਕਰ ਦਿਓ ਕਮੈਂਟ ਕਰ ਦਿਓ ਚੈਨਲ ਨੂੰ ਕਰ ਸਬਸਕ੍ਰਾਈਬ ਤੇ ਮਿਲਦੇ ਬਾਈ ਅਗਲੀ ਵੀਡੀਓ ਵਿੱਚ ਚੰਗਾ